ਦੋਸਤੋ, ਇਹ ਗੁਰਦਾਸਪੁਰ ਦਾ ਉਹ ਸਕੂਲ ਜਿਹਦੇ ਜ਼ਰੀਏ ਮੈਂ ਕਪੂਰਥਲੇ ਤੋਂ ਗੁਰਦਾਸਪੁਰ ਟਰਾਂਸਫਰ ਹੋ ਕੇ ਆਈ ਸੀ ਅਤੇ ਮੇਰੀ ਜੋਬ ਦੇ ਸ਼ੁਰੂ ਦੇ ਦਿਨਾਂ ਵਿੱਚ ਮੈਨੂੰ ਹਰਮਨ ਪਿਆਰਾ ਇਹ ਸਕੂਲ, ਇੱਥੋਂ ਦਾ ਸਟਾਫ, ਇੱਥੋਂ ਦੇ ਬੱਚੇ ਔਰ ਇੱਥੋਂ ਦਾ ਜਿਹੜਾ ਨਜ਼ਾਰਾ ਸੀਗਾ ਰਾਵੀ ਦਰਿਆ ਦੇ ਲਾਗੇ, ਬਹੁਤ ਹੀ ਮਜ਼ਾ ਆਉਂਦਾ ਸੀਗਾ। ਪਰ ਉਹੀ ਰਾਵੀ ਦਰਿਆ ਨੇ ਅੱਜ ਪੂਰਾ ਸਕੂਲ ਡਬੋ ਦਿੱਤਾ। ਬਹੁਤ ਹੀ ਦੁੱਖ ਲੱਗ ਰਿਹਾ ਦੇਖ ਕੇ। ਸੀਨੀਅਰ ਸੈਕੰਡਰੀ ਸਕੂਲ ਮਰਾੜਾ, ਚਬਕਰਾ ਮਰਾੜਾ, ਇਹ ਬਿਲਕੁਲ ਰਾਵੀ ਦਰਿਆ ਦੇ ਲਾਗੇ ਸੀ ਅਤੇ ਜਦੋਂ ਵੀ ਅਸੀਂ ਕਦੇ ਫ੍ਰੀ ਹੋਈਦਾ ਸੀਗਾ ਅਤੇ ਰਾਵੀ ਦਰਿਆ ਦੇ ਜਾ ਕੇ ਦੇਖੀਦੇ ਸੀ ਨਜ਼ਾਰੇ। ਪਰ ਅੱਜ ਉਹੀ ਰਾਵੀ ਦਰਿਆ ਨੇ ਪੂਰਾ ਸਕੂਲ ਡੋਬਤਾ। ਬਹੁਤ ਦੁੱਖ ਲੱਗ ਰਿਹਾ ਹੈ।